ਭੈਣਾਂ ਬੀਬੀਆਂ ਆਈਆਂ। ਅਸੀਂ ਉਹਨਾਂ ਨੂੰ ਪੁੱਛਿਆ, ਜਿੱਦਾਂ ਹੁਣ ਰਾਤੀ ਅਸੀਂ ਉਹਨਾਂ ਨੂੰ ਹੋਟਲ 'ਚ ਠਹਿਰਾਇਆ ਸੀ। ਸਾਡੀ ਉਹ ਮੈਡਮ ਹੈ ਪ੍ਰੀਤੀ ਧਾਲੀਵਾਲ ਜੀ, ਉਹ ਉਹਨਾਂ ਨਾਲ ਜਾ ਕੇ ਛੱਡ ਕੇ ਆਏ ਆ, ਸਵੇਰੇ ਲੈ ਕੇ ਆਏ ਆ। ਗੱਡੀ ਕੋਈ ਟ੍ਰੇਨਿੰਗ ਵਾਲਾ ਕਿਸੇ ਲਈ ਗੱਡੀ ਨਹੀਂ ਕਰਦਾ। ਸਾਡੇ ਜਿੰਨੇ ਬੰਦੇ ਬੱਸ ਅੱਡੇ ਰੇਲਵੇ ਸਟੇਸ਼ਨ ਤੇ ਆਏ ਆ ਉਹਨਾਂ ਲਈ ਅਸੀਂ ਗੱਡੀ ਲਾਈ ਹੋਈ ਸੀ। ਗੱਡੀ ਲੈ ਕੇ ਆਉਂਦੀ ਹੈ, ਰਾਤ ਨੂੰ ਹੋਟਲ 'ਚ ਛੱਡ ਕੇ ਆਉਂਦੀ ਹੈ। ਤੇ ਅਸੀਂ ਉਹਨਾਂ ਨੂੰ ਵੀ ਪੁੱਛਿਆ ਜੀ ਤੁਹਾਨੂੰ ਕੋਈ ਦਿੱਕਤ ਹੋਈ ਜਾਂ ਪਰੇਸ਼ਾਨੀ ਹੋਈ, ਤੇ ਉਹਨਾਂ ਨੇ ਸਾਨੂੰ ਇਹੀ ਕਿਹਾ ਨਹੀਂ ਵੀਰੇ ਸਾਡੇ ਤੇ ਮਤਲਬ ਘਰ ਵਾਲੀ ਮਾਹੌਲ ਸੀ, ਸਾਨੂੰ ਲੱਗਾ ਹੀ ਨਹੀਂ ਅਸੀਂ ਆਪਣੇ ਘਰੋਂ ਬਾਹਰ ਆਈਆਂ।